स्टूडेंट जेकर तुसी मेरे चैनल नूं हजे तक सबसक्राइब नहीं कीता है तो इस नूं सबसक्राइब जरूर कर दियो, बैल आइकन नूं जरूर प्रेस कर दियो, क्योंकि इसे तरह मैथ दे कंसेप्ट्स नूं ते समझ नूं आपां किस तरह इजी वे नाल कर सकते हां, समझ सकते हां, इस तरह दे कंसेप्ट्स दे रिलेटेड मैं वीडियो हमेशा तुहाडे लई लैके आउंदा रहिंदा हां। धन्नवाद। डियर स्टूडेंट्स, अपना अज दा टॉपिक क्लास 9th विशा मैथ चैप्टर फर्स्ट विचों है जी। चैप्टर दा नाम है संख्या प्रणाली, ते इंग्लिश विच आपां इस नूं कहिंदे हां नंबर सिस्टम। अज जो आप टॉपिक करन जा रहे हो काफ़ी इंपॉर्टेंट है, तो टॉपिक का नाम है हर दा प्रमेयीकरण, जा इंग्लिश विच इसनूं आपां कह दिंदे हां रैशनलाइजिंग द डिनोमिनेटर। रैशनलाइजिंग द डिनोमिनेटर जां इस प्रोसेस नूं आपां पूरी विधि नूं की कह दिंदे हां रैशनलाइजेशन। तो टॉपिक अपने को है हर दा प्रमेयीकरण, इंग्लिश विच इस नूं कह दिंदे हां रैशनलाइजिंग द डिनोमिनेटर, जां इस प्रोसेस नूं आपां हर दा प्रमेयीकरण दी जो प्रोसेस है उस नूं आपां कहिंदे हां रैशनलाइजेशन। सब तो पहला आपां मीनिंग पढ़दे हां कि हर दा प्रमेयीकरण दा मीनिंग की हुंदा है। पहला मैं इसकी डेफिनेशन लिखूंगा तो उस डेफिनेशन नूं तुहानूं समझाऊंगा कि हर दा प्रमेयीकरण की हुंदा है। कहिंदे हां कि हर दा प्रमेयीकरण की हुंदा है, जेकर किसी व्यंजक दे हर विच अप्रमेय संख्या हो गई, मतलब किसी व्यंजक दे हर विच अप्रमेय संख्या है, हर विच जो हर है वह एक अप्रमेय संख्या है, तो उस व्यंजक नूं अजिहे तुल व्यंजक विच बदलना, तुल मतलब इक्वलेंट, वह जो नवा व्यंजक आप बनावांगे वह भी उसके इक्वलेंट होएगा, दोवां दा मुल बराबर होएगा, जिसके हर विच प्रमेय संख्या आ जाए, हर विच प्रमेय संख्या आ जाए। इस विधि नूं हर दा प्रमेयीकरण जां उसनूं आपां इंग्लिश विच कहने हन रैशनलाइजिंग द डिनोमिनेटर कहा जाता है। एक बार फिर समझ लो, मान लो अपने कोई व्यंजक है, व्यंजक मान लो इस तरह कोई रकम लिखी हुई है 2/√3, ये अपने को एक व्यंजक होएगा क्योंकि प्रमेय संख्या हो नहीं सकती, p/q दी फॉर्म विच है, लेकिन जो क्यू है वो अपने को इत्थे एक अप्रमेय संख्या है, इसलिए इसनूं आपां प्रमेय संख्या नहीं कह सकते, एक व्यंजक है। हुण इसके हर विच आपां देखते हैं कि हर दे विच 2/√3, ये वर्गमूल तीन की है, एक अप्रमेय संख्या है। हुण इस व्यंजक नूं एक इदां दे होर प्रमेय संख्या दे विच आपां चेंज कर देना है, जिसके हर दे विच हुण एक पहला अप्रमेय संख्या सी, हुण इसनूं आपां इसके उपर कुछ प्रोसेस लगानी है कि ये जो हर है ये अपने को हुण प्रमेय संख्या बन जाए, तो इस विधि नूं आपां कह दिंदे हां हर दा प्रमेयीकरण। नाम तो ही क्लीयर है हर दा प्रमेयीकरण, हर नूं प्रमेय बनाउणा है, पहला जो हर है वह अप्रमेय होएगा, हर नूं आपां प्रमेय संख्या दे विच बदलना है, मतलब कहने का मतलब है हर नूं प्रमेय संख्या दे विच बदलना। पहला जो हर होएगा, पहला जो व्यंजक होएगा उस दे विच जिस तरह मान लो 2/√3 − √5, ये भी हम नीचे देखा जाए तो अपने को की है हर एक अप्रमेय संख्या है, हर एक की अपने को है ये अंश है या हर है, हर दे विच जेकर अपने को एक अप्रमेय संख्या आ जाए तो इस प्रमेय संख्या नूं आपां जो हर विच अप्रमेय संख्या है उसनूं किसी प्रमेय संख्या दे विच चेंज कर देना, उपर कुछ भी आ सकता है, उपर अपने को प्रमेय भी आ सकता है अप्रमेय भी आ सकता है, लेकिन नीचे जदों आपां हर दा प्रमेयीकरण करते हैं तो हमेशा जो नीचे है वह एक प्रमेय संख्या बन जाती है, इस प्रोसेस नूं इस विधि नूं आपां कह दिंदे हां हर दा प्रमेयीकरण। एक बार फिर मैं तुहानूं इस तरह समझा दिंदा हां कि मान लो एक व्यंजक लिखा होया इस तरह, नीचे उपर प्रमेय संख्या है, नीचे अपने को अप्रमेय संख्या है, हुण आपां इस ते एक विधि लगानी है हर दा प्रमेयीकरण, वो मैं तुहानूं दसूंगा किस तरह आपां करदे हां हर दा प्रमेयीकरण, ते विधि लगाने तो बाद यह जो संख्या है वह इस तरह आ जाएगी, उपर कुछ भी आ सकता है प्रमेय या अप्रमेय, लेकिन जो नीचे है वह पहला अप्रमेय संख्या सी वह एक प्रमेय संख्या बन जाएगी, इस विधि नूं आपां कह दिंदे हां हर दा प्रमेयीकरण। तो तुहानूं डेफिनेशन मैं लिख दित्ती, इस विच अच्छी तरह तुसीं पढ़ लेना कि हर दा प्रमेयीकरण की हुंदा है, कि जो नीचे अपने को कोई भी व्यंजक है उस व्यंजक दे जो डिनोमीनेटर है, डिनोमीनेटर मतलब जो हर है
ਉਸਨੂੰ ਰੈਸ਼ਨਲ ਨੰਬਰ ਬਣਾਉਣਾ ਹੈ, ਮਤਲਬ ਇੱਕ ਪ੍ਰਮੇਯ ਸੰਖਿਆ ਬਣਾਉਣਾ ਹੈ, ਤੇ ਇਸ ਵਿਧੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਹਰ ਦਾ ਪ੍ਰਮੇਯੀਕਰਨ। ਆਓ ਇਸ ਦੇ ਵਿੱਚ ਕੁਛ ਜੋ ਸਰਬਸੰਮਤਾਵਾਂ ਲੱਗਣੀਆਂ ਹਨ, ਕੁਛ ਆਇਡੈਂਟੀਟੀਜ਼ ਲੱਗਣੀਆਂ ਹਨ, ਉਹ ਆਇਡੈਂਟੀਟੀ ਪਹਿਲਾਂ ਆਪਾਂ ਦੇਖਦੇ ਹਾਂ ਤੇ ਫਿਰ ਆਪਾਂ ਕੁਛ ਸਮਸ ਕਰਦੇ ਹਾਂ, ਉਹਨਾਂ ਨਾਲ ਤੁਹਾਨੂੰ ਈਜ਼ਲੀ ਸਮਝ ਲੱਗ ਜਾਏਗਾ ਕਿ ਹਰ ਦਾ ਪ੍ਰਮੇਯੀਕਰਨ ਕੀ ਹੁੰਦਾ ਹੈ। ਹਰ ਦੇ ਪ੍ਰਮੇਯੀਕਰਨ ਵਿੱਚ ਆਪਾਂ ਕੁਛ ਆਇਡੈਂਟੀਟੀਜ਼ ਯੂਜ਼ ਕਰਦੇ ਹਨ, ਉਹ ਕਿਹੜੀਆਂ ਕਿਹੜੀਆਂ ਆਇਡੈਂਟੀਟੀਜ਼ ਹੁੰਦੀਆਂ ਹਨ, ਸਰਬਸੰਮਤਾਵਾਂ ਹੁੰਦੀਆਂ ਹਨ, ਆਪਾਂ ਲਿਖ ਲੈਂਦੇ ਹਾਂ। ਪਹਿਲਾਂ ਵੀ ਉਸਦੇ ਬਾਰੇ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਜਿਸ ਤਰ੍ਹਾਂ ਪਹਿਲਾਂ ਹੈ ਆਪਣੇ ਕੋਲ ਏ ਪਲੱਸ ਬੀ ਦਾ ਵਰਗ, ਇਹ ਹੁੰਦਾ ਹੈ ਏ ਦਾ ਵਰਗ ਜਮਾਂ ਬੀ ਦਾ ਵਰਗ ਜਮਾਂ 2ab। ਫਿਰ ਇੱਕ ਹੁੰਦਾ ਹੈ ਏ ਮਾਈਨਸ ਬੀ ਦਾ ਵਰਗ, ਏ ਦਾ ਵਰਗ ਪਲੱਸ ਬੀ ਦਾ ਵਰਗ ਮਾਈਨਸ 2ab। ਫਿਰ ਇੱਕ ਤੀਸਰੀ ਪ੍ਰੋਪਰਟੀ ਆਪਣੇ ਕੋਲ ਹੈ ਆਇਡੈਂਟੀਟੀ, ਏ ਪਲੱਸ ਬੀ ਏ ਮਾਈਨਸ ਬੀ, ਏ ਸਕੇਅਰ ਮਾਈਨਸ ਬੀ ਸਕੇਅਰ, ਜਾਂ ਪਲੱਸ ਮਾਈਨਸ ਅੱਗੇ ਪਿੱਛੇ ਵੀ ਹੋ ਸਕਦਾ ਹੈ, ਜਾਂ ਪਹਿਲੀ ਬ੍ਰੈਕਟ ਦੇ ਵਿੱਚ ਮਾਈਨਸ ਹੈ ਦੂਸਰੀ ਬ੍ਰੈਕਟ ਦੇ ਵਿੱਚ ਪਲੱਸ ਹੈ, ਤਾਂ ਵੀ ਆਪਣੇ ਕੋਲ ਫਾਰਮੂਲਾ ਇਹ ਹੀ ਲੱਗੇਗਾ। ਇਹ ਮੇਨ ਆਪਣੇ ਕੋਲ ਕੁਛ ਆਇਡੈਂਟੀਟੀਜ਼ ਹੈ ਜਿਹੜੀਆਂ ਕਿ ਆਪਾਂ ਅੱਗੇ ਜਾ ਕੇ ਯੂਜ਼ ਕਰਨੀਆਂ। ਮੇਨ ਆਪਣੇ ਕੋਲ ਆਹ ਵਾਲੀ ਜੋ ਤੀਸਰੀ ਆਇਡੈਂਟੀਟੀ ਹੈ, ਇਹ ਕਾਫ਼ੀ ਯੂਜ਼ ਹੁੰਦੀ ਹੈ ਜਦੋਂ ਆਪਾਂ ਹਰ ਦਾ ਪ੍ਰਮੇਯੀਕਰਨ ਕਰਦੇ ਹਾਂ। ਤਾਂ ਆਹ ਹੁਣ ਕੁਛ ਆਪਾਂ ਕੁਸ਼ਚਨਸ ਦੇਖਦੇ ਹਾਂ ਅਤੇ ਉਹਨਾਂ ਨੂੰ ਆਪਾਂ ਸੋਲਵ ਕਰਕੇ ਦੇਖਦੇ ਹਾਂ ਕਿ ਹਰ ਦਾ ਪ੍ਰਮੇਯੀਕਰਨ ਕਿਸ ਤਰ੍ਹਾਂ ਕਰਨਾ ਹੁੰਦਾ। ਆਓ ਆਪਾਂ ਹੁਣ ਦੇਖਦੇ ਹਾਂ ਅਭਿਆਸ 1.5 ਦਾ ਜੋ ਪਾਰਟ 4th ਆਪਾਂ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਕੁਸ਼ਚਨ 5 ਇਹੀ ਆਪਣੇ ਕੋਲ ਹੈ ਕਿ ਹਰ ਦਾ ਪ੍ਰਮੇਯੀਕਰਨ ਕਰੋ। ਇਸ ਦੇ ਵਿੱਚ ਕੁਛ ਸਮ ਆਪਾਂ ਸੋਲਵ ਕਰਾਂਗੇ। ਪਹਿਲਾਂ ਆਪਣੇ ਕੋਲ ਕੁਸ਼ਚਨ ਹੈ 1/√7। ਹੁਣ ਵਰਗਮੂਲ 7 ਆਪਾਂ ਨੂੰ ਪਤਾ ਹੀ ਹੈ ਕੀ ਹੈ ਆਪਣੇ ਕੋਲ। ਵਰਗਮੂਲ 7 ਇੱਕ ਅਪ੍ਰਮੇਯ ਸੰਖਿਆ ਹੈ ਅਤੇ ਇਸ ਨੂੰ ਆਪਾਂ ਹੁਣ ਪ੍ਰਮੇਯ ਸੰਖਿਆ ਵਿੱਚ ਚੇਂਜ ਕਰਨਾ ਹੈ ਜੋ ਵਰਗਮੂਲ 7 ਹੈ। ਹਰ ਦਾ ਪ੍ਰਮੇਯੀਕਰਨ ਮਤਲਬ ਹਰ ਨੂੰ ਆਪਾਂ ਇੱਕ ਪ੍ਰਮੇਯ ਸੰਖਿਆ ਬਣਾਉਣਾ ਹੈ। ਅਤੇ ਜੇਕਰ ਇਸ ਤਰ੍ਹਾਂ ਆਪਣੇ ਕੋਲ ਇਕੱਲੀ ਹੀ ਇੱਕ ਸੰਖਿਆ ਹੋਵੇ ਅਪ੍ਰਮੇਯ ਸੰਖਿਆ, ਅਤੇ ਆਪਾਂ ਕੀ ਕਰਨਾ ਹੁੰਦਾ ਹੈ ਉਸਦੇ ਨਾਲ ਹੀ, ਜਿਸਦਾ 1/√7 ਹੈ, ਇਸ ਜੋ ਨੀਚੇ ਜੇ ਇਕੱਲੀ ਹੀ ਆਪਣੇ ਕੋਲ ਅਪ੍ਰਮੇਯ ਸੰਖਿਆ, ਇਕੱਲੀ ਇੱਕ ਹੀ ਸੰਖਿਆ ਹੈ ਆਪਣੇ ਕੋਲ ਵਰਗਮੂਲ ਦੇ ਅੰਦਰ, ਅਤੇ ਉਸੇ ਸੰਖਿਆ ਦੇ ਨਾਲ ਆਪਾਂ ਉੱਪਰ ਨੀਚੇ ਗੁਣਾ ਕਰ ਦੇਣੀ ਹੈ। ਵਰਗਮੂਲ 7 ਦੇ ਨਾਲ ਇਸ ਨੂੰ ਆਪਾਂ ਉੱਪਰ ਨੀਚੇ ਗੁਣਾ ਕਰ ਦਾਂਗੇ, ਅਤੇ ਵਰਗਮੂਲ 7 ਨੂੰ 1 ਨਾ ਕਰਾਂਗੇ, ਇਹ ਇਸੇ ਤਰ੍ਹਾਂ ਆ ਜਾਏਗਾ। ਅਤੇ ਵਰਗਮੂਲ 7 ਗੁਣਾ ਵਰਗਮੂਲ 7, ਇਹ ਆਪਣੇ ਕੋਲ ਆ ਜਾਏਗਾ ਵਰਗਮੂਲ 7 ਦਾ ਵਰਗ। ਅਤੇ ਤੁਹਾਨੂੰ ਪਹਿਲਾਂ ਮੈਂ ਇੱਕ ਵੀਡੀਓ ਵਿੱਚ ਦੱਸ ਚੁੱਕਾ ਕਿ ਵਰਗ ਨਾਲ ਵਰਗਮੂਲ ਕੱਟਿਆ ਜਾਂਦਾ ਹੈ, ਤਾਂ ਇਹ ਆਪਣੇ ਕੋਲ ਆ ਜਾਏਗਾ ਵਰਗਮੂਲ 7/7। ਹੁਣ ਪਹਿਲਾਂ ਆਪਣੇ ਕੋਲ ਜੋ ਵਰਗਮੂਲ 7 ਸੀ ਉਹ ਇੱਕ ਅਪ੍ਰਮੇਯ ਸੰਖਿਆ ਸੀ, ਪਰ ਜਦੋਂ ਆਪਾਂ ਹਰ ਦਾ ਪ੍ਰਮੇਯੀਕਰਨ ਕਰ ਦਿੱਤਾ ਤਾਂ ਇਹ ਆਪਣੇ ਕੋਲ ਇੱਕ ਪ੍ਰਮੇਯ ਸੰਖਿਆ ਵਿੱਚ ਚੇਂਜ ਹੋਊਗੀ ਜੋ ਕਿ 7 ਹੈ। ਜੇਕਰ ਇਸ ਤਰ੍ਹਾਂ ਇੱਕ ਆਪਾਂ ਐਗਜ਼ਾਮਪਲ ਹੋਰ ਮੈਂ ਤੁਹਾਨੂੰ ਇਸ ਦੇ ਨਾਲ ਕਰਕੇ ਦਿਖਾਉਂਦਾ ਹਾਂ। ਮੰਨ ਲਓ ਕਿ ਜੇ ਕੁਸ਼ਚਨ ਆਪਣੇ ਕੋਲ ਇਸ ਤਰ੍ਹਾਂ ਹੁੰਦਾ 1/√3, ਇਸਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਨੀਚੇ ਸਿਰਫ ਵਰਗਮੂਲ 3 ਹੈ, ਅਤੇ ਇਸ ਨੂੰ ਵੀ ਆਪਾਂ ਕਿਸ ਤਰ੍ਹਾਂ ਕਰਨਾ ਸੀਗਾ, ਉੱਪਰ ਨੀਚੇ ਵਰਗਮੂਲ 3 ਦੇ ਨਾਲ ਗੁਣਾ ਕਰ ਦੇਣੀ ਸੀ। ਅਤੇ ਉੱਪਰ ਆਪਣੇ ਕੋਲ ਵਰਗਮੂਲ 3 ਨੂੰ 1 ਨਾਲ ਗੁਣਾ ਕਰਾਂਗੇ, ਉਹ 3 ਹੀ ਵਰਗਮੂਲ 3 ਹੀ ਆ ਜਾਏਗਾ। ਨੀਚੇ ਵਰਗਮੂਲ 3 ਗੁਣਾ ਵਰਗਮੂਲ 3, ਇਸਦਾ ਮਤਲਬ ਵਰਗਮੂਲ 3 ਦਾ ਵਰਗ ਆ ਜਾਏਗਾ। 2 ਵਾਰ ਹੈ ਇਸ ਲਈ ਵਰਗ ਆ ਜਾਏਗਾ, ਵਰਗ ਨਾਲ ਵਰਗਮੂਲ ਕੱਟਿਆ ਜਾਏਗਾ, ਅਤੇ ਆਪਣੇ ਕੋਲ ਆ ਜਾਏਗਾ ਵਰਗਮੂਲ 3/3। ਆਹ ਹੁਣ ਆਪਾਂ ਅਗਲਾ ਕੁਸ਼ਚਨ ਦੇਖਦੇ ਹਾਂ। ਇਸ ਦੇ ਵਿੱਚ ਵੀ ਆਪਾਂ ਕੀ ਦੇਖਿਆ ਹੈ ਕਿ ਜੋ ਨੀਚੇ ਆਪਣੇ ਕੋਲ ਅਪ੍ਰਮੇਯ ਸੰਖਿਆ ਸੀ, ਜਦੋਂ ਆਪਾਂ ਹਰ ਦਾ ਪ੍ਰਮੇਯੀਕਰਨ ਕੀਤਾ ਤੇ ਇਹ ਆਪਣੇ ਕੋਲ ਜੋ ਆਹ ਪ੍ਰੋਸੈਸ ਹੈ, ਇਸ ਪ੍ਰੋਸੈਸ ਹਰ ਕੁਸ਼ਚਨ ਦੇ ਵਿੱਚ ਆਪਾਂ ਅਲੱਗ ਤਰ੍ਹਾਂ ਦੀ ਪ੍ਰੋਸੈਸ ਲਗਾਵਾਂਗੇ, ਕੁਸ਼ਚਨ ਦੇ ਅਕੋਰਡਿੰਗ ਪ੍ਰੋਸੈਸ ਲੱਗਦੀ ਹੈ। ਜਿਸ ਤਰ੍ਹਾਂ ਇਸ ਦੇ ਵਿੱਚ ਸਿਰਫ 1 ਵਰਗਮੂਲ ਦੇ ਅੰਦਰ ਨੰਬਰ ਸੀਗਾ ਤੇ ਉਸਦੇ ਨਾਲ ਆਪਾਂ ਉੱਪਰ ਨੀਚੇ ਗੁਣਾ ਕਰ ਦਿੱਤੀ, ਹਰ ਵਾਰ ਇਸ ਤਰ੍ਹਾਂ ਨਹੀਂ ਹੁੰਦਾ। ਆਪਾਂ ਕੁਛ ਕੁਸ਼ਚਨ ਅੱਗੇ ਜਾ ਕੇ ਕਰਾਂਗੇ ਜਿਸ ਦੇ ਵਿੱਚ ਥੋੜਾ ਚੇਂਜ ਪ੍ਰੋਸੈਸ ਵੀ ਆਏਗੀ। ਤੇ ਇਸ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਨੀਚੇ ਵਰਗਮੂਲ 3 ਸੀ, ਆਪਾਂ ਉੱਪਰ ਨੀਚੇ ਵਰਗਮੂਲ 3 ਦੇ ਨਾਲ ਗੁਣਾ ਕਰ ਦਿੱਤੀ। ਆਪਾਂ ਇਸ ਤਰ੍ਹਾਂ ਦੀ ਪ੍ਰੋਸੈਸ ਦੇਖਣੀ ਹੈ ਕਿ ਜੋ ਨੀਚੇ ਹੈ ਉਹ ਗੁਣਾ ਕਰਨ ਤੋਂ ਬਾਅਦ, ਜੋ ਨੀਚੇ ਵਾਲੇ ਦੋਨੋਂ ਨੰਬਰ ਹਨ ਗੁਣਾ ਕਰਨ ਤੋਂ ਬਾਅਦ ਉਹ ਇੱਕ ਪ੍ਰਮੇਯ ਸੰਖਿਆ ਬਣਨੀ ਚਾਹੀਦੀ ਹੈ। ਆਓ ਹੁਣ ਅਗਲਾ ਕੁਸ਼ਚਨ ਦੇਖਦੇ ਹਾਂ। ਅਗਲਾ ਕੁਸ਼ਚਨ ਆਪਣੇ ਕੋਲ ਹੈ 1/√7 − √6। ਹੁਣ ਆਪਣੇ ਕੋਲ ਜੋ ਵਿਅੰਜਕ ਦਿੱਤਾ ਹੋਇਆ ਹੈ ਉਹ ਦਿੱਤਾ ਹੋਇਆ 1/√7 − √6। ਹੁਣ √7 − √6 ਆਪਾਂ ਨੂੰ ਨਜ਼ਰ ਆ ਰਿਹਾ ਕਿ ਇਹ ਇੱਕ ਅਪ੍ਰਮੇਯ ਸੰਖਿਆ ਹੈ, ਕਿਉਂਕਿ ਵਰਗਮੂਲ 7 ਅਤੇ ਵਰਗਮੂਲ 7 ਵੀ ਇੱਕ ਅਪ੍ਰਮੇਯ ਸੰਖਿਆ ਹੈ, ਵਰਗਮੂਲ 6 ਵੀ ਇੱਕ ਅਪ੍ਰਮੇਯ ਸੰਖਿਆ ਹੈ। ਤਾਂ ਅਪ੍ਰਮੇਯ ਸੰਖਿਆ ਮਾਈਨਸ ਅਪ੍ਰਮੇਯ ਸੰਖਿਆ, ਇਹ ਹੁਣ ਆਪਸ ਵਿੱਚ ਕਿਸੇ ਤਰ੍ਹਾਂ ਵੀ ਕੱਟ ਨਹੀਂ ਰਹੀਆਂ। ਆਪਾਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਦੱਸਿਆ ਸੀਗਾ ਕਿ ਜਿਸ ਤਰ੍ਹਾਂ ਅਪ੍ਰਮੇਯ ਸੰਖਿਆ ਮਾਈਨਸ ਅਪ੍ਰਮੇਯ ਸੰਖਿਆ, ਇਹ ਇੱਕ ਪ੍ਰਮੇਯ ਸੰਖਿਆ ਵੀ ਹੋ ਸਕਦੀ ਹੈ ਤੇ ਜਾਂ ਇਹ ਇੱਕ ਅਪ੍ਰਮੇਯ ਸੰਖਿਆ ਵੀ ਹੋ ਸਕਦੀ ਹੈ, ਉਹ ਕਿਸ ਤਰ੍ਹਾਂ ਤੁਹਾਨੂੰ ਮੈਂ ਦੱਸਦਾ। ਮੰਨ ਲਓ ਕਿ ਆਪਣੇ ਕੋਲ ਹੈ ਵਰਗਮੂਲ 7 − √7,
ਤਾਂ ਇਹ ਦੋਨੋਂ ਕੱਟ ਕੇ ਆਪਸ ਵਿੱਚ ਜੀਰੋ ਬਣ ਜਾਏਗਾ ਜੋ ਕਿ ਇੱਕ ਪ੍ਰਮੇਯ ਸੰਖਿਆ ਹੈ। ਲੇਕਿਨ ਜੇ ਇਸ ਤਰ੍ਹਾਂ ਆਵੇ ਵਰਗਮੂਲ 7 ਮਾਈਨਸ ਵਰਗਮੂਲ 6 ਇਹ ਤਾਂ ਆਪਸ ਵਿੱਚ ਨਹੀਂ ਕੱਟੇ ਜਾਂਦੇ, ਇਸ ਦਾ ਮਤਲਬ ਇਹ ਜੋ ਹੈ ਉਹ ਇੱਕ ਅਪ੍ਰਮੇਯ ਸੰਖਿਆ ਹੀ ਰਹੇਗੀ। ਹੁਣ ਇਹ ਵੀ ਇੱਕ ਅਪ੍ਰਮੇਯ ਸੰਖਿਆ ਹੀ ਹੈ। ਹੁਣ ਆਪਾਂ ਨੂੰ ਪਹਿਲਾਂ ਤਾਂ ਇਹ ਕਲੀਅਰ ਹੋ ਗਿਆ, ਪਹਿਲਾਂ ਆਪਾਂ ਇਹ ਕਲੀਅਰ ਕਰਨਾ ਹੈ ਕਿ ਜੋ ਨੀਚੇ ਹੈ ਉਹ ਇੱਕ ਅਪ੍ਰਮੇਯ ਸੰਖਿਆ ਹੈ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਇਸ ਦੇ ਵਿੱਚ, ਹੁਣ ਫਿਰ ਆਪਾਂ ਹਰ ਨੂੰ ਕੀ ਕਰਨਾ ਹੈ ਪ੍ਰਮੇਯੀਕਰਨ, ਮਤਲਬ ਹਰ ਵਿੱਚ ਕਿਸੇ ਤਰ੍ਹਾਂ ਆਪਾਂ ਦੇਖਣਾ ਹੈ ਕਿ ਕਿਹੜੀ ਵਿਧੀ ਲਗਾਈਏ, ਕਿਸ ਤਰ੍ਹਾਂ ਇਸ ਨੂੰ ਉੱਪਰ ਨੀਚੇ ਕਿਸ ਨੰਬਰ ਦੇ ਨਾਲ ਗੁਣਾ ਕਰੀਏ ਕਿ ਆਪਣੇ ਕੋਲ ਉਹ ਇੱਕ ਪ੍ਰਮੇਯ ਸੰਖਿਆ ਬਣ ਜਾਵੇ। ਤੇ ਇਸ ਤਰ੍ਹਾਂ ਦੇ ਕੁਐਸਚਨ ਵਿੱਚ ਆਪਾਂ ਕੀ ਕਰਨਾ ਹੈ, ਜਿਸ ਤਰ੍ਹਾਂ ਦੋ ਰਕਮਾਂ ਆਪਾਂ ਨੂੰ ਦਿੱਤੀਆਂ ਹੋਈਆਂ ਹਨ ਇਹਨਾਂ ਦੇ ਵਿਚਕਾਰ ਵਾਲਾ ਜੋ ਸਾਈਨ ਹੈ ਉਹ ਆਪਾਂ ਚੇਂਜ ਕਰ ਦੇਣਾ ਹੈ ਤੇ ਇਸ ਨੂੰ ਉੱਪਰ ਨੀਚੇ ਗੁਣਾ ਕਰ ਦੇਣਾ ਹੈ। ਵਰਗਮੂਲ 7 ਪਲੱਸ ਵਰਗਮੂਲ 6 ਇਹ ਇਸ ਤਰ੍ਹਾਂ ਆ ਜਾਏਗਾ। ਹੁਣ ਅੰਸ਼ ਨੂੰ ਅੰਸ਼ ਦੇ ਨਾਲ ਗੁਣਾ ਕਰ ਦੇਣਾ ਹੈ, ਇੱਕ ਨੂੰ ਇਸ ਨਾਲ ਗੁਣਾ ਕਰਾਂਗੇ ਤੇ ਇਹ ਸੇਮ ਹੀ ਰਹੇਗਾ। ਪਰ ਨੀਚੇ ਆਪਾਂ ਦੇਖਦੇ ਹਾਂ ਕਿ ਇਹ ਆਪਣੇ ਕੋਲ ਇੱਕ ਸਰਬਸੰਮਤਾ ਬਣ ਗਈ, ਆਇਡੈਂਟੀਟੀ ਬਣ ਗਈ ਹੈ। ਕਿਸ ਤਰ੍ਹਾਂ ਏ ਮਾਈਨਸ ਬੀ ਏ ਪਲੱਸ ਬੀ, ਹੁਣੇ ਆਪਾਂ ਕੀਤਾ ਹੈ ਏ ਮਾਈਨਸ ਬੀ ਏ ਪਲੱਸ ਬੀ ਕਿਸ ਦੇ ਇਕਵਲ ਹੁੰਦਾ ਹੈ, ਏ ਦਾ ਵਰਗ ਮਾਈਨਸ ਬੀ ਦਾ ਵਰਗ, ਏ ਮਾਈਨਸ ਬੀ ਕਿਉਂਕਿ ਦੇਖੋ ਰਕਮਾਂ ਸੇਮ ਹਨ ਸਿਰਫ ਸਾਈਨ ਦਾ ਫਰਕ ਹੈ ਪਲੱਸ ਤੇ ਮਾਈਨਸ, ਤੇ ਇਹ ਆਪਣੇ ਕੋਲ ਆ ਜਾਏਗਾ ਵਰਗਮੂਲ 7 ਦਾ ਵਰਗ ਤੇ ਵਰਗਮੂਲ 6 ਦਾ ਵਰਗ। ਉੱਪਰ ਆਪਣੇ ਕੋਲ ਆ ਗਿਆ ਹੈ ਵਰਗਮੂਲ 7 ਜਮਾ ਵਰਗਮੂਲ 6 ਤੇ ਨੀਚੇ ਵਰਨਾ ਵਰਗਮੂਲ ਕੱਟਿਆ ਜਾਏਗਾ 7 ਮਾਈਨਸ 6 ਵਰਗਮੂਲ 7 ਵਰਗਮੂਲ 6 ਬਟਾ 1। ਤੇ ਇਹ ਪਹਿਲਾਂ ਆਪਣੇ ਕੋਲ ਨੀਚੇ ਹਰ ਵਿੱਚ ਅਪ੍ਰਮੇਯ ਸੰਖਿਆ ਸੀ, ਆਪਾਂ ਉੱਪਰ ਨੀਚੇ ਸਾਈਨ ਚੇਂਜ ਕਰਕੇ ਮਲਟੀਪਲਾਈ ਕਰ ਦਿੱਤਾ, ਲਾਸਟ ਵਿੱਚ ਆਪਾਂ ਦੇਖਿਆ ਕਿ ਹਰ ਦੇ ਵਿੱਚ ਆਪਣੇ ਕੋਲ ਕੀ ਆ ਗਈ ਹੈ ਇੱਕ ਪ੍ਰਮੇਯ ਸੰਖਿਆ ਆ ਗਈ ਹੈ। ਆਹ ਹੁਣ ਅਗਲਾ ਕੁਐਸਚਨ ਦੇਖਦੇ ਹਾਂ, ਇਸ ਕੁਐਸਚਨ ਨੂੰ ਦੇਖਦੇ ਹਾਂ 1/2 ਪਲੱਸ ਵਰਗਮੂਲ 3। ਹੁਣ ਆਪਾਂ ਪਹਿਲਾਂ ਦੇਖਣਾ ਹੈ ਕਿ ਜੋ ਨੀਚੇ ਹੈ ਕਿ ਉਹ ਇੱਕ ਅਪ੍ਰਮੇਯ ਸੰਖਿਆ ਹੈ। ਆਪਾਂ ਦੇਖਿਆ 2 + √3, 2 ਆਪਣੇ ਕੋਲ ਕੀ ਹੈ ਇੱਕ ਪ੍ਰਮੇਯ ਸੰਖਿਆ ਹੈ ਤੇ ਵਰਗਮੂਲ 3 ਕੀ ਹੈ ਆਪਣੇ ਕੋਲ ਇੱਕ ਅਪ੍ਰਮੇਯ ਸੰਖਿਆ ਹੈ। ਪ੍ਰਮੇਯ ਸੰਖਿਆ ਪਲੱਸ ਅਪ੍ਰਮੇਯ ਸੰਖਿਆ ਇਹ ਹਮੇਸ਼ਾ ਹੀ ਇੱਕ ਅਪ੍ਰਮੇਯ ਸੰਖਿਆ ਹੁੰਦੀ ਹੈ। ਇਹ ਮੈਂ ਪਹਿਲਾਂ ਤੁਹਾਨੂੰ ਕਰਵਾ ਚੁੱਕਾ ਹਾਂ ਕਿ ਪ੍ਰਮੇਯ ਸੰਖਿਆ ਪਲੱਸ ਅਪ੍ਰਮੇਯ ਸੰਖਿਆ ਹੋਵੇ ਜਾਂ ਪ੍ਰਮੇਯ ਸੰਖਿਆ ਮਾਈਨਸ ਅਪ੍ਰਮੇਯ ਸੰਖਿਆ ਹੋਵੇ ਤੇ ਇਹਨਾਂ ਦਾ ਜੋ ਜੋੜ ਜਾਂ ਜੋ ਇਹਨਾਂ ਦਾ ਘਟਾਓ ਹੈ ਮਾਈਨਸ ਹੈ ਉਹ ਹਮੇਸ਼ਾ ਹੀ ਇੱਕ ਕੀ ਹੁੰਦੀ ਹੈ ਅਪ੍ਰਮੇਯ ਸੰਖਿਆ ਹੁੰਦੀ ਹੈ। ਪ੍ਰਮੇਯ ਸੰਖਿਆ ਜਮਾਂ ਅਪ੍ਰਮੇਯ ਸੰਖਿਆ ਹਮੇਸ਼ਾ ਹੀ ਕੀ ਹੁੰਦੀ ਹੈ ਇੱਕ ਅਪ੍ਰਮੇਯ ਸੰਖਿਆ ਹੁੰਦੀ ਹੈ। ਤੇ ਆਓ ਇਸਦਾ ਹਾਲ ਦੇਖਦੇ ਹਾਂ। ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਨੀਚੇ ਤਾਂ ਆਪਣੇ ਕੋਲ ਇੱਕ ਅਪ੍ਰਮੇਯ ਸੰਖਿਆ ਹੈ, ਹੁਣ 1 + √3 ਹੈ। ਹੁਣ ਆਪਾਂ ਕਿਸ ਤਰ੍ਹਾਂ ਇਸ ਨੂੰ ਉੱਪਰ ਨੀਚੇ ਕਿਸ ਨੰਬਰ ਦੇ ਨਾਲ ਮਲਟੀਪਲਾਈ ਕਰੀਏ ਕਿ ਇਹ ਜੋ ਹੈ ਉਹ ਆਪਣੇ ਕੋਲ ਇੱਕ ਪ੍ਰਮੇਯ ਸੰਖਿਆ ਬਣ ਜਾਵੇ। ਤੇ ਆਪਾਂ ਕੀ ਕਰਨਾ ਹੈ ਇਸ ਨੂੰ ਉੱਪਰ ਨੀਚੇ, ਫਿਰ ਉਹੀ ਉਸੇ ਤਰ੍ਹਾਂ ਜੋ ਪਿੱਛੇ ਆਪਾਂ ਕੁਐਸਚਨ ਕੀਤਾ ਹੈ ਕਿ 2 ਸਾਈਨ ਵਿਚਕਾਰ ਵਾਲਾ ਚੇਂਜ ਕਰ ਦੇਣਾ ਹੈ, 2 - √3, 2 - √3 ਉੱਪਰ ਨੀਚੇ ਆਪਾਂ ਗੁਣਾ ਕਰ ਦੇਣਾ ਹੈ। ਇਸ ਨੂੰ ਉੱਪਰ 1 ਨਾਲ ਗੁਣਾ ਕਰਾਂਗੇ ਤੇ ਇੰਨਾ ਹੀ ਆ ਜਾਏਗਾ ਆਪਣੇ ਕੋਲ, ਤੇ ਨੀਚੇ ਏ ਪਲੱਸ ਬੀ ਏ ਮਾਈਨਸ ਬੀ, ਫਿਰ ਏ ਪਲੱਸ ਬੀ ਏ ਮਾਈਨਸ ਬੀ, ਇਸ ਦਾ ਫਾਰਮੂਲਾ ਹੁੰਦਾ ਹੈ ਏ ਦਾ ਵਰਗ ਮਾਈਨਸ ਬੀ ਦਾ ਵਰਗ, 2 ਦਾ ਵਰਗ ਤੇ ਮਾਈਨਸ ਵਰਗਮੂਲ 2 ਦਾ ਵਰਗ। ਉੱਪਰ ਆਪਣੇ ਕੋਲ ਹੈ 2 - √3, 2 ਦਾ ਵਰਗ 4 ਆ ਜਾਏਗਾ, ਵਰਗ ਨਾਲ ਵਰਗਮੂਲ ਕੱਟਿਆ ਜਾਏਗਾ 3 ਆ ਜਾਏਗਾ, 2 - √3/1। ਇਹ ਆਪਣੇ ਕੋਲ ਇਸਦਾ ਆਂਸਰ ਆ ਗਿਆ ਕਿ ਆਪਾਂ 1/2 + √3 ਜੋ ਇੱਕ ਵਿਅੰਜਕ ਹੈ ਉਸਦਾ ਜਦੋਂ ਆਪਾਂ ਹਰ ਦਾ ਪ੍ਰਮੇਯੀਕਰਨ ਕੀਤਾ ਤੇ ਹਰ ਦੇ ਵਿੱਚ ਆਪਣੇ ਕੋਲ 1 ਆ ਗਿਆ ਜੋ ਕਿ ਇੱਕ ਪ੍ਰਮੇਯ ਸੰਖਿਆ ਹੈ। ਆਹ ਹੁਣ ਅਗਲਾ ਕੁਐਸਚਨ ਦੇਖਦੇ ਹਾਂ, ਅਗਲਾ ਕੁਐਸਚਨ ਦੇਖਦੇ ਹਾਂ 1/7 + √3/2। ਹੁਣ ਆਪਾਂ ਨੂੰ ਨਜ਼ਰ ਆ ਰਿਹਾ ਕਿ ਨੀਚੇ ਇਹ ਪ੍ਰਮੇਯ ਸੰਖਿਆ ਹੈ ਤੇ 3√2 ਇੱਕ ਅਪ੍ਰਮੇਯ ਸੰਖਿਆ ਹੈ। ਪ੍ਰਮੇਯ ਸੰਖਿਆ ਪਲੱਸ ਅਪ੍ਰਮੇਯ ਸੰਖਿਆ ਹਮੇਸ਼ਾ ਹੀ ਕੀ ਹੁੰਦੀ ਹੈ ਇੱਕ ਅਪ੍ਰਮੇਯ ਸੰਖਿਆ ਹੁੰਦੀ ਹੈ। ਤੇ ਇਸਦਾ ਵੀ ਦੇਖੋ ਆਪਾਂ ਹੱਲ ਕਿਸ ਤਰ੍ਹਾਂ ਕਰਨਾ ਹੈ, 7 + √3/2 ਹੈ, ਇਸਨੂੰ ਵੀ ਉੱਪਰ ਨੀਚੇ ਵਿਚਕਾਰ ਵਾਲਾ ਜੋ ਸਾਈਨ ਹੈ ਉਹ ਆਪਾਂ ਚੇਂਜ ਕਰਕੇ ਤੇ ਉੱਪਰ ਨੀਚੇ ਗੁਣਾ ਕਰ ਦੇਣਾ। ਹੁਣ ਫਿਰ ਉੱਪਰ ਗੁਣਾ ਕਰਾਂਗੇ, 1 - √3/2 ਆ ਜਾਏਗਾ, ਨੀਚੇ ਏ ਪਲੱਸ ਬੀ ਏ ਮਾਈਨਸ ਬੀ, ਸੇਮ ਉਹੀ ਫਾਰਮੂਲਾ ਆਪਣੇ ਕੋਲ, ਏ ਪਲੱਸ ਬੀ ਏ ਮਾਈਨਸ ਬੀ, ਏ ਦਾ ਵਰਗ ਮਾਈਨਸ ਬੀ ਦਾ ਵਰਗ, ਇਹ ਚਾਹੇ ਫਾਰਮੂਲਾ ਤੁਸੀਂ ਇੱਕ ਬ੍ਰੈਕਟ ਵਿੱਚ ਇੱਥੇ 7 ਲਿਖ ਦੇਣਾ ਹੁੰਦਾ ਆਪਣੇ। ਇਹ ਉੱਪਰ ਆਪਣੇ ਕੋਲ ਹੈ 7 - √3/2, ਨੀਚੇ 7 ਦਾ ਵਰਗ 49 ਤੇ ਇਹ 3√2 ਦਾ ਵਰਗ, ਇਸਦਾ ਮਤਲਬ ਇਹ ਹੈ ਆਪਣੇ ਕੋਲ 3√2 ਦਾ ਵਰਗ, ਮਤਲਬ 3 ਦਾ ਵੀ ਵਰਗ ਆ ਜਾਏਗਾ ਤੇ ਵਰਗਮੂਲ 2 ਦਾ ਵੀ ਵਰਗ, ਦੋਹਾਂ ਦਾ ਹੀ ਆਪਣੇ ਕੋਲ ਵਰਗ ਆ ਜਾਏਗਾ, 3 ਦਾ ਵਰਗ 9 ਆ ਜਾਏਗਾ, ਨਾ ਵਰਗ ਨਾ ਵਰਗ ਵਰਗਮੂਲ ਕੱਟਿਆ ਜਾਏਗਾ, ਇੱਥੇ 2 ਆ ਜਾਏਗਾ, ਇੱਥੇ ਆਪਣੇ ਕੋਲ 18 ਆ ਜਾਏਗਾ, ਇਹ ਦੇਖੋ 9 × 2 = 18।
अपने को 7 माइनस 3 वर्ग मूल 2 बटा हुण 49 दे विच आपां 18 घटा दिए अपने को कितना आ जाएगा 31 आ जाएगा। होप स्टूडेंटां नूं क्वेश्चन अच्छी तरह समझ लग रहे हैं, मैं काफ़ी ईजी वे करवा रहा हाँ। चलो हुण आपां अगला क्वेश्चन देखते हैं तो फिर तुहाडे लई कुछ होमवर्क होएगा। स्टूडेंट अपना अगला क्वेश्चन इस तरह है, 5 बटा वर्गमूल 3 माइनस वर्गमूल 5, इसनों आपां हर दा प्रमेयीकरण करना है। सब तो पहला आपां नूं नज़र आ रहा है कि हर दे विच की है एक अप्रमेय संख्या है, क्योंकि कट्टे भी नहीं जा रहे आपस में, ये दोनों ही अप्रमेय हैं तो ये एक अप्रमेय संख्या होएगी। इस दे विच भी आपां की करना है, पहला हर दा प्रमेयीकरण हुण किस तरह करना है, जो हर है उसनों उपर नीचे आपां साइन विचकार वाला चेंज करके ते गुणा कर देना है। हुण उपर 5 इंटू दिस है, 5 गुणा इस ब्रैकेट नूं आपां एज इट लिख लवांगे, जो पिछे आपां क्वेश्चन कीते आ उहनां विच सारां विच इत्थे एक सी, इस करके एक नूं किसे नाल भी मल्टीप्लाई करदे आ तो उही रकम आ जांदी, लेकिन इत्थे 5 है, 5 गुणा इस नूं आपां ब्रैकेट विच लिख लवांगे ते नीचे अपने को उही फॉर्मूला ए प्लस बी, जां पहलां इत्थे माइनस है ए माइनस बी ते ए प्लस बी, इसका फॉर्मूला हमेशा हुंदा है ए दा वर्ग माइनस बी दा वर्ग, ए अपने को आएगा 3 दा वर्ग माइनस 5 दा वर्ग, 5 गुणा वर्गमूल 3 जमा वर्गमूल 5, नीचे वर्ग ना वर्गमूल कटिया जाएगा 3 माइनस 5, 5 इंटू वर्गमूल 3 वर्गमूल 5, 5 माइनस 3 माइनस 2, ये अपने को इसका आंसर आ गया। इस माइनस में आप ऊपर भी ले जा सकते हैं, जे नहीं ले जाना तो आप नीचे भी इसमें रखा तो अपने मार्क्स वगैरह नहीं कटेंगे। ओके स्टूडेंट, तुम्हें यह क्वेश्चन अच्छी तरह समझ लग गए होंगे। हूँ कुछ तेरे लिए होमवर्क है, होमवर्क तुम नोट कर लेना, जेकर वीडियो तुम्हें अच्छी लगी है तो इसको लाइक और शेयर जरूर कर देना, मेरे चैनल में सबसक्राइब जरूर कर देना, बैल आइकन भी जरूर प्रेस कर देना। हूँ अपने होमवर्क नोट कर लो स्टूडेंट, तेरे लिए हूँ होमवर्क है, इन्हों का आंसर कमेंट में जरूर लिखना। धन्यवाद।